गल करिए अपने सोने देश की, सारे जहां से अच्छा हिंदुस्तान हमारा। हम बुलबुलें हैं इसकी, ये गुलिस्तान हमारा। कहन वाले कह गए, रहन वाले रह गए, ते कई बेवकूफियों विच कई कोई सह गए। और ये इशारे मेरे साफ ते स्पष्ट ने, देश की वेलफेयर गवर्नमेंट जिहड़ी कॉन्स्टिट्यूशन दे अंडर है और हुनू होना जरूरी है, उस वेलफेयर सरकार ने जुमले मारे, रुमले मारे, ठुमले मारे या गुमले मारे, ये किसी नूं कोई पता नहीं लग्या। अज गल करो कनेडा दी जिहड़ी ते इंडिया दी रसाकशी ते कशमकश चल रही है खालिस्तान दे विषय दे उत्ते, उस दे विच होर ते होर कोई भी जेडे पॉलिटिशियन या मेन पॉलिटिकल पार्टियां ने, भावें वह कांग्रेस है ते भावें वह बीजेपी है ते भावें वह खेतरी पार्टियां ने, टीएमसी है या वो अकाली दल है या वो कोई भी इंडियन नेशनल लोक दल है या किसी भी तरह नाल खेतरी पार्टियां जिहड़ियां वक्रियां वक्रियां स्टेटां दियां शामिल ने, उन्होंने देश के भविष्य बारे कोई गल नहीं की। देश का भविष्य की है? देश का भविष्य बच्चे ने जेड़े विदेशों जा रहे ने, क्योंकि मोदी साहब की अपार सफलता, 19 करोड़ नौकरियां उन्होंने बेचारियां सही नहीं लगियां, तो उन्होंने जाना पै गया विदेशों, उडारी लानी पै गई है विदेशों, क्योंकि मोदी साहब ने 19 करोड़ नौकरियां जिहड़ियां दित्तियां सन उन्होंने दित्तियां सन पकौड़े तलो ते पकौड़े वेचो। ते आ जिहड़ा मोदी साहब का जन्मदिन मनाया राष्ट्रीय बेरोजगार दिवस के तौर पर देश के बच्चों ने मनाया, ये किहो जी सहूलत आई ते किहो जी गल कीती। इहदे उत्ते जे अज ये सोचन, भावें आम आदमी पार्टी की सरकार है, उहदे भी जिहड़े हैं मूँह नूं टांके लगे हुए ने या दही जमया होया है मूँह दे उत्ते या कुछ होर होया होया, इस तरह अकाली दल ते इस तरह बीजेपी, जे ये गल की जाए, ये राष्ट्र पार्टियां कहंदियां अपने आप नूं राष्ट्री पार्टियां कहंदियां, ते इन्हां ने बच्चों बारे की अधिकारिक तौर पर गल सोची समझी या की? इसका मतलब ये है कि इन्हां दी जिहड़ी बौद्धिकता है वो कित्थों तक ते किस हद तक गिर चुकी है, इस चीज़ का अंदाजा तुसीं ला लो। अज बच्चे विदेशों नूं रुख कर गए, लखां रुपए माँ प्यो दे ला के उत्थे नूं तुर गए, ते ये साड़ी 19 करोड़ नौकरियां वाली सरकार ते की करेगी? सारियां नूं बेकार, ये चीज़ देखने लई आ रही है सामने। इस जिहड़ी रक्षाकशी है कनेडा ते इंडिया दी शुरू हुई है, इस दे विच बच्चों के हित नूं सामने रख्या गया या गैर जिम्मेवारा बयान दिते गए, भावें वो कनेडा की सरकार है ते भावें वो भारत की सरकार है। किसी ने बच्चों के वेलफेयर बारे गल की, किसी ने बच्चों के वेलफेयर बारे गल सोची, किसी ने बच्चों के वेलफेयर बारे गल समझी? होर तो होर तुसीं देखो, हुण गल कर रहा वेलफेयर स्टेट की, तो एक गल करनी बनती है तुहाडे नाल, जे इन्होंने नहीं की तो बच्चों वाले मेरे पंजाब के लोगो, मेरे भारत के लोगो, इन्हां पार्टियां नूं नकार दिओ सारियां नूं, क्योंकि ये नकारन तो इलावा कुछ नहीं, ये डकार मारन वालियां पार्टियां ने और ये जिहड़ियां हैं देश का नाम नहीं रोशन करदियां, ये अपने नाम रोशन करदियां। चलो अज तो 12-15 साल पुरानी केजरीवाल साहब की जिहड़ी है, अरविंद केजरीवाल की, हाँ उही कह रहा, अरविंद केजरीवाल साहब की जिहड़ी है फोटो, वो इस तरह की है जिवें कावां खाधी जिहड़ी हुंदी है, ये एक जिउंदी जागदी लाश है। ते अज तीजी वारी मुख्यमंत्री बने फिरदे ने दिल्ली दे, ते अपने आप नूं बड़ा कुछ कहिंदे ने एजुकेशन दे उत्ते, हस्पतालां दे उत्ते, ते केजरीवाल साहब दे मूंहों वी जिहड़े विदेशां विच गए बच्चे ने उन्हां बारे भी कोई शब्द दो नहीं निकले। क्यों? क्योंकि ताए दी धी चली मैं क्यों रहा कली, जे बीजेपी ने नहीं की गल, अकाली दल ने नहीं की गल, तो मैनू ज़्यादा स्यापा पिया। ये जिहड़ी चीज़ है इन्हां बच्चों के वीजे के उत्ते, बच्चों के आन जान के उत्ते, बच्चों के अमल दरामद के उत्ते
ਜਿਹੜੀ ਸਾਰੇ ਭਾਰਤ ਦੇ ਵਿੱਚੋਂ ਚੱਲਦੀ ਹੈ, ਵਿਦੇਸ਼ਾਂ ਨੂੰ ਰੁੱਖ ਕਰਦੀ ਹੈ, ਇਹਦੇ ਉੱਤੇ ਕਿਉਂ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨਹੀਂ ਬੋਲ ਰਹੀਆਂ, ਇਹ ਇੱਕ ਸੋਚਣ ਵਾਲੀ ਗੱਲ ਹੈ। 1984 ਦੀ ਨਸਲਕੁਸ਼ੀ ਜਿਹੜੀ ਹੈ, ਛੋਟੇ ਛੋਟੇ ਬੱਚਿਆਂ ਦਾ ਦਾਗ ਜਿਹੜਾ, ਬੜਾ ਵੱਡਾ ਦਾਗ ਜਿਹੜਾ ਕਾਂਗਰਸ ਪਾਰਟੀ ਦੇ ਮੱਥੇ ਉੱਤੇ ਜੜਿਆ ਹੋਇਆ, ਅਤੇ ਉਹਨਾਂ ਦੇ ਕਲੰਕਿਤ ਜਿਹੜੇ ਨੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਵਗੈਰਾ ਵਗੈਰਾ ਕਈ ਲੋਕ ਜਿਨ੍ਹਾਂ ਨੇ ਉਸ ਵੇਲੇ ਬੜੀਆਂ ਛਾਤੀਆਂ ਠੋਕੀਆਂ ਸਨ, ਅਤੇ ਉਹਨਾਂ ਦੀਆਂ ਠੋਕੀਆਂ ਹੋਈਆਂ ਛਾਤੀਆਂ ਦਾ ਖਮਿਆਜ਼ਾ ਜਿਹੜਾ ਕਾਂਗਰਸ ਨੂੰ ਭੁਗਤਣਾ ਪੈ ਗਿਆ, ਜਿਸ ਵਜ੍ਹਾ ਕਰਕੇ ਜਦੋਂ ਥੰਪਿੰਗ ਮਜੋਰਟੀ ਆਈ ਸੀਗੀ ਨਸਲਕੁਸ਼ੀ ਸਿੱਖਾਂ ਦੀ ਤੋਂ ਬਾਅਦ ਕਾਂਗਰਸ ਸਰਕਾਰ ਦੀ, ਅਤੇ ਇਹਨਾਂ ਦਾ ਦਿਮਾਗ ਇੰਨਾ ਹੋ ਗਿਆ ਸੀ ਖਰਾਬ, ਜਿਹਨੂੰ ਇਹ ਕਿਹਾ ਜਾ ਸਕਦਾ ਕਿ ਇਹਨਾਂ ਨੇ ਇਹ ਸੋਚ ਲਿਆ ਸੀ ਕਿ ਹੁਣ ਤਾਂ ਸੀਟਾਂ 400 ਆ ਗਈਆਂ, ਇਦੂ ਬਾਅਦ ਤਾਂ ਸਾਡਾ ਗ੍ਰਾਫ ਵਧਣਾ ਹੀ ਵਧਣਾ, ਘਟਣਾ ਨਹੀਂ। ਲੇਕਿਨ ਮੂੰਹ ਦੀ ਖਾਣੀ ਪਈ ਜਦੋਂ 40 MP ਰਹਿ ਗਏ ਇਹਨਾਂ ਕੋਲ, ਕਿੱਥੇ 400 ਅਤੇ ਕਿੱਥੇ ਕੁਛ, ਅਤੇ ਇਹਨਾਂ ਨੂੰ ਜ਼ੀਰੋ ਦਾ ਜਿਹੜਾ ਅਹਿਮੀਅਤ, ਜ਼ੀਰੋ ਦੀ ਜਿਹੜੀ ਵੈਲਿਊ ਹੈ ਉਹਦੀ ਸਮਝ ਜਿਹੜੀ ਹੈ ਉਦੋਂ ਆਈ ਜਦੋਂ 40 ਰਹਿ ਗਏ, ਅਤੇ ਰਾਜ ਵੀ ਹੱਥੋਂ ਜਾਂਦਾ ਰਿਹਾ, ਅਤੇ ਤਰਲੇ ਮਾਰਦੇ ਕਈਆਂ ਨਾਲ ਕਹਿ ਗਏ ਅਤੇ ਕਈਆਂ ਨਾਲ ਸਹਿ ਗਏ, ਅਤੇ ਕਈ ਕੁਛ ਹੋ ਗਏ, ਅਤੇ ਕਈ ਕੁਝ ਜਿਹੜੇ ਕਿਸ ਤਰ੍ਹਾਂ ਦੇ ਕੰਮ ਸੀ ਰਹਿ ਗਏ। ਜੇ ਇਹੀ ਰਾਹੁਲ ਗਾਂਧੀ ਨਿਰਭਿਆ ਕਾਂਡ ਦੇ ਵਿੱਚ ਜਦੋਂ ਦੇਸ਼ ਦਾ ਯੁਵਾ ਦਿੱਲੀ ਦੇ ਵਿੱਚ ਸੀ ਤਾਂ ਉਦੋਂ ਇਹ ਨਾਰੇ ਵੱਜੇ ਸੀ, ਦੇਸ਼ ਕਾ ਯੁਵਾ ਯਹਾਂ ਹੈ ਤੋ ਰਾਹੁਲ ਗਾਂਧੀ ਕਹਾਂ ਹੈ। ਜੇ ਉਸ ਵੇਲੇ ਵਿਦੇਸ਼ ਯਾਤਰਾ ਨਾ ਕਰਕੇ ਇਹ ਦੇਸ਼ ਦੇ ਯੁਵਾ ਦੇ ਵਿੱਚ ਹੁੰਦੇ ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੀ 2004 ਤੋਂ ਲੱਗ ਕੇ ਅੱਜ ਤੱਕ ਦੀ ਸਰਕਾਰ ਹੈ ਇਹ ਕਦੀ ਵੀ ਹੋਂਦ ਵਿੱਚ ਹੀ ਨਾ ਆਉਂਦੀ, ਇਹਦਾ ਜਨਮ ਹੀ ਨਾ ਹੁੰਦਾ। ਇਸ ਦੇ ਜਨਮ ਨੇ ਵੀ ਤੁਹਾਨੂੰ ਕੀ ਦਿੱਤੇ ਹੈ, ਕਿਹੜੇ ਤੋਹਫੇ ਦਿੱਤੇ ਹੈ, ਬੜੇ ਵੱਡੇ ਵੱਡੇ ਜੁਮਲੇ ਹੀ ਦਿੱਤੇ ਹੈ, ਹੋਰ ਕੱਖ ਨਹੀਂ ਕੀਤਾ। ਅਤੇ ਇਸ ਵੇਲੇ ਇਸ 'ਤੇ ਵੀ ਰੰਗ ਉੱਡੇ ਹੋਏ ਨੇ ਸਰਕਾਰ ਦੇ, ਸਰਕਾਰ ਦੇ ਰੰਗ ਕਿਉਂ ਉੱਡ ਗਏ ਨੇ, ਇਸ ਕਰਕੇ ਨਹੀਂ ਉੱਡੇ, ਦੇਸ਼ ਵਾਸੀਆਂ ਨੂੰ ਜੁਮਲੇ ਦਿੱਤੇ ਹੈ ਇਸ ਵਜ੍ਹਾ ਕਰਕੇ ਉੱਡ ਗਏ ਨੇ ਕਿ ਹੁਣ ਆਪ ਉੱਡਣ ਵਾਲੇ ਹੋ ਗਏ ਹਾਂ, ਝੋਲਾ ਚੁੱਕਣ ਦਾ ਵੇਲਾ ਆ ਗਿਆ। ਅਤੇ ਅਜੇ ਵੀ ਮੌਕਾ ਹੈ, ਜੇ ਦੇਸ਼ ਦੇ ਬੱਚਿਆਂ ਨੂੰ ਸਾਂਭ ਲਓਗੇ, ਦੇਸ਼ ਦੇ ਬੱਚਿਆਂ ਦੀ ਜਿਹੜੀ ਫੈਸਿਲਿਟੀ ਹੈ ਇਹ ਵੀਜ਼ੇ ਵਾਲੀ ਜਿਹੜੀ ਹੈ, ਕਨੇਡਾ ਨੇ ਰੋਕ ਦਿੱਤੇ ਨੇ, ਅਸੀਂ ਰੋਕ ਦਿੱਤੇ ਨੇ, ਉਹਨਾਂ ਦਾ ਡਿਪਲੋਮੇਟ ਕੱਢ ਦਿੱਤਾ ਹੈ, ਆਪਣਾ ਡਿਪਲੋਮੇਟ ਕਢਾ ਲਿਆ, ਇਹ ਕਿੱਡੀ ਸੋਹਣੀ ਰਾਜਨੀਤੀ ਕੀਤੀ ਹੈ ਅਤੇ ਕਿਸ ਤਰ੍ਹਾਂ ਦੀ ਕੀਤੀ ਹੈ, ਸਿਰੇ ਸੁਆਹ ਪਵਾਈ ਹੈ ਤੁਸੀਂ ਆਪਣੇ। ਵਿਸ਼ਵ ਗੁਰੂ ਵਿਚਾਰਾ ਸ਼੍ਰੀ ਫਾਜ਼ਮੀ ਮਰਵਾਤਾ ਤੋਂ ਸੀ, ਕਿਸਨੇ ਮਰਵਾਇਆ, ਉਹਨਾਂ ਸਾਰਿਆਂ ਦੇ ਉੱਤੇ UAPA ਲਾਓ, ਉਹਨਾਂ ਸਾਰੀਆਂ ਜਿਹੜੀਆਂ ਵਿਮੈਨ ਐਮਪਾਵਰਮੈਂਟ ਦੀਆਂ 11 ਜਿਹੜੀ ਮੰਤਰੀ ਨੇ ਭਾਰਤ ਸਰਕਾਰ ਦੇ ਵਿੱਚ, ਕਿ ਉਹਨਾਂ ਦੀ ਕੁੱਖ ਨੇ ਕਿਸੇ ਬੱਚੇ ਨੂੰ ਜਨਮ ਨਹੀਂ ਦਿੱਤਾ, ਕਿ BJP ਦੇ MP ਜਿਹੜੇ ਨੇ ਉਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਨਹੀਂ ਪੜ੍ਹ ਰਹੇ, ਉਹਨਾਂ ਦੇ ਉੱਤੇ ਵੀ ਇਹੀ ਜਿਹੜੀ ਹੈ ਸੜਸਤੀ ਆਏਗੀ, ਜਿਹੜੀ ਆਮ ਲੋਕਾਂ ਦੇ ਬੱਚਿਆਂ ਉੱਤੇ ਆ ਰਹੀ ਹੈ ਜਾਂ ਆਏਗੀ। ਇਹਦੇ ਬਾਰੇ ਕਿਉਂ ਅਧਿਕਾਰਤ ਬਿਆਨ ਨਹੀਂ ਕੀਤੇ ਗਏ, ਇਸ ਬਾਰੇ ਕਿਉਂ ਨਹੀਂ ਸੋਚਿਆ ਗਿਆ, ਇਸ ਬਾਰੇ ਪਾਰਲੀਮੈਂਟ ਵਿੱਚ ਕਿਉਂ ਨਹੀਂ ਚਰਚਾ ਕੀਤੀ ਗਈ? ਵਿਸ਼ੇਸ਼ ਚੱਤਰ ਦੇ ਵਿੱਚ ਜੇ ਇਹ ਗੱਲ ਵਿਸ਼ੇਸ਼ ਹੋ ਕੇ ਨਿਬੜ ਜਾਂਦੀ ਤਾਂ ਮੇਰਾ ਖਿਆਲ ਹੈ ਕਿ ਜਿਹੜੇ ਰੰਗ ਉੱਡੇ ਹੋਏ ਹੈ ਸਰਕਾਰ ਦੇ, ਉਹ ਰੰਗ ਘੱਟੋ ਘੱਟ ਵਾਪਸ ਆ ਜਾਂਦੇ, ਬੁਖਲਾਹਟ ਜਿਹੜੀ ਹੈ ਵਾਪਸ ਆ ਜਾਂਦੀ। ਹੋਰ ਤੁਹਾਨੂੰ ਦੱਸ ਦਿਆਂ, ਗੋਦੀ ਮੀਡੀਆ ਜਿਹਦੇ 9 ਚੈਨਲ ਅਤੇ 14 ਐਂਕਰ ਬੈਨ ਹੋਏ ਦੇ ਨੇ, ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਹੈ ਹੋਇਆ, ਸਿੰਘਾਂ ਦਾ ਕੰਮ ਆ ਰਾਸਤਾ ਹੀ ਇਹੋ ਜਿਹਾ ਕੰਮ ਹੋ ਗਿਆ ਉਹਨਾਂ ਦਾ, ਇਹ ਸਿੰਘਾਂ ਦਾ ਕੰਮ ਰਾਸਤਾ ਕਿਉਂ ਹੋਇਆ ਸੀ? ਗਦਾਰਾਂ ਕਰਕੇ, ਜਿਹੜੇ ਗਦਾਰਾਂ ਨੇ ਸਿੱਖ ਰਾਜ ਨੂੰ ਗਵਾਇਆ ਉਹਨਾਂ ਦੀ ਵਜ੍ਹਾ ਕਰਕੇ ਸਿੱਖਾਂ ਦਾ ਕੰਮ ਰਾਸਤਾ ਹੋ ਗਿਆ ਸੀ, ਅਤੇ ਅੱਜ ਤੱਕ ਉਹ ਰਾਸਤਾ ਕੰਮ ਜਿਹੜਾ ਸਿੱਖ ਲੀਡਰਸ਼ਿਪ ਨਹੀਂ ਸਾਂਭ ਸਕੀ, ਅਕਾਲੀ ਦਲ ਨਹੀਂ ਬੋਲ ਸਕਿਆ, ਭਗਵੰਤ ਮਾਨ ਦੀ ਸਰਕਾਰ ਨਹੀਂ ਬੋਲ ਸਕੀ। ਭਗਵੰਤ ਮਾਨ ਕਹਿੰਦੇ ਹੁੰਦੇ ਨੇ ਸਲਾਹ ਦਿਓ, ਆਪਾਂ ਸਲਾਹ ਵੀ ਦੇ ਦਿੱਤੀ ਹੈ ਅਤੇ ਇਤਲਾਹ ਵੀ ਦੇ ਦਿੱਤੀ ਹੈ, ਕਈ ਵਾਰੀ ਦਿੱਤੀ ਹੈ ਆਪਣੇ ਇਸ ਚੈਨਲ ਦੇ ਥਰੂ, ਲੇਕਿਨ ਇਹਨਾਂ ਨੇ ਕੋਈ ਵੀ ਜਿਹੜਾ ਕਾਰਗਰ ਕਦਮ ਨਹੀਂ ਉਠਾਇਆ ਪੰਜਾਬ ਦੇ ਲੋਕਾਂ ਲਈ। ਇਹ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਅੰਗਰੇਜ਼ ਇੱਥੇ ਨੌਕਰੀ ਲੈਣ ਲਈ ਆਉਣਗੇ, ਜੇ ਆਪਣੇ ਬੱਚੇ ਨਹੀਂ ਅਸੀਂ ਰੋਕ ਸਕੇ ਅਜੇ ਤੱਕ ਪਿਛਲੇ 1.5 ਸਾਲ ਦੇ ਵਿੱਚ, ਅਤੇ ਫਿਰ ਅੰਗਰੇਜ਼ ਕਦੋਂ ਆਉਣਗੇ? ਫਿਰ ਤੁਸੀਂ ਇਹ ਸੋਚੋਗੇ ਇੱਕ ਮੌਕਾ ਹੋਰ ਦੇ ਦਿਓ, ਜਿਹੜੇ ਸਾਡੇ ਅਧੂਰੇ ਕੰਮ ਰਹਿ ਗਏ ਨੇ ਉਹਨਾਂ ਦੀ ਵੀ ਅਸੀਂ ਗੱਲ ਕਰ ਲਈਏ, ਉਹਨਾਂ ਦੇ ਵਿੱਚ ਵੀ ਅਸੀਂ ਬਾਤ ਕਰ ਲਈਏ, ਇਹੀ ਗੱਲ ਕਹੋਗੇ ਨਾ?
ਅਤੇ ਕਿਹੜੇ ਮੂੰਹ ਨਾਲ ਜਾਓਗੇ। ਅੱਜ ਇੱਕ ਤੁਹਾਨੂੰ ਅੰਦਰ ਦੀ ਗੱਲ ਦੱਸਦਿਆਂ, BJP ਦੇ ਖੇਮਿਆਂ ਵਿੱਚ, ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਖਲਬਲੀ ਮੱਚੀ ਹੋਈ ਆ। ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਸਾਫ਼ ਅਤੇ ਸਪੱਸ਼ਟ ਤੌਰ 'ਤੇ ਨਜ਼ਰ ਆ ਰਹੀ ਹੈ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਜਾ ਕੇ ਜਨ ਜਨ ਨਾਲ ਤੁਸੀਂ ਆਪਣਾ ਸੰਪਰਕ ਕਰੋ। ਹਰਿਆਣਾ ਦੇ ਵਿੱਚ ਵੀ ਇਹ ਗੱਲ ਕਹੀ ਜਾ ਰਹੀ ਹੈ। ਉਹ ਕਹਿੰਦੇ ਜੇ ਅਸੀਂ ਕੰਮ ਹੀ ਕੋਈ ਨਹੀਂ ਕੀਤਾ ਤਾਂ ਉਹਨਾਂ ਨੇ ਟੋਪ ਲੀਡਰਸ਼ਿਪ ਨੂੰ ਇਹ ਕਿਹਾ ਤਾਂ ਫਿਰ ਅਸੀਂ ਕਿਹੜੇ ਮੂੰਹ ਨਾਲ ਜਾਈਏ। ਇੱਥੇ ਇੱਕ ਗੱਲ ਯਾਦ ਆ ਗਈ, ਇੱਕ ਸੱਜਣ ਸੀਗੇ ਜਿਹਨੂੰ ਕਿਸੇ ਨੇ ਇਹ ਗੱਲ ਕਹੀ, ਓਏ ਸਵੇਰੇ ਉੱਠਿਆ ਕਰ, ਰੱਬ ਦਾ ਨਾਂ ਲਿਆ ਕਰ। ਮੈਂ ਅੱਗੇ ਵੀ ਇਹ ਗੱਲ ਆਪਣੇ ਚੈਨਲ ਦੇ ਥਰੂ ਕੀਤੀ ਸੀ ਅਤੇ ਅੱਜ ਫਿਰ ਕਰਨੀ ਪੈ ਰਹੀ ਹੈ। ਅਤੇ ਉਹ ਕਹਿੰਦਾ ਵੀ ਉੱਠਾਂ ਮੈਂ ਅਤੇ ਕਰਨਾ ਕੀ ਹੈ? ਕਹਿੰਦਾ ਚੁਲੀ ਕਰਕੇ, ਕੁਰਲੀ ਕਰਕੇ, ਮੂੰਹ ਧੋ ਕੇ ਅਤੇ ਉੱਥ ਰੱਬ ਦਾ ਨਾਂ ਲੈ ਲਿਆ ਕਰ, ਵੁਧੂ ਕਰਿਆ ਕਰ। ਉਹਨੂੰ ਵੁਧੂ ਕਹਿੰਦੇ ਨੇ ਇਸਲਾਮ ਦੇ ਵਿੱਚ। ਉਹ ਕਹਿਣ ਲੱਗਾ ਵੁਧੂ ਕਰਿਆ ਕਰਾਂ? ਕਹਿੰਦਾ ਹਾਂਜੀ ਵੁਧੂ ਕਰ ਲਿਆ ਕਰੋ ਤੁਸੀਂ। ਅਤੇ ਕਹਿੰਦਾ ਠੀਕ ਹੈ ਜੀ। ਉਹ ਇੱਕ ਦਿਨ ਉਹਨੇ ਸੋਚਿਆ ਵੀ ਅੱਜ ਲਾਈਟ ਹੈ ਨਹੀਂ ਅਤੇ ਨਲਕਾ ਪਤਾ ਨਹੀਂ, ਪਾਣੀ ਕੋਲ ਰੱਖਣਾ ਮੈਂ ਭੁੱਲ ਗਿਆ ਅਤੇ ਵੁਧੂ ਕਿਹਦਾ ਕਰਾਂ? ਉਹਨੇ ਧਰਤੀ 'ਤੇ ਹੱਥ ਮਾਰਿਆ ਵੀ ਧਰਤੀ ਮਾਂ ਤੋਂ ਵੱਡਾ ਵੁਧੂ ਹੋਰ ਕੀ ਹੋ ਸਕਦਾ? ਅਤੇ ਉਸਨੇ ਜਦੋਂ ਹੱਥ ਮਾਰਿਆ ਅਤੇ ਕੋਲ ਕਾਲਾ ਤਵਾ ਪਿਆ ਸੀ ਉਹਦੇ ਉੱਤੇ ਵੱਜ ਗਿਆ ਅਤੇ ਉਹਨੇ ਬੜੇ ਪਿਆਰ ਅਤੇ ਸਤਿਕਾਰ ਨਾਲ ਉਹਨੂੰ ਮੂੰਹ 'ਤੇ ਮਾਰ ਲਿਆ। ਅਤੇ ਸਵੇਰੇ ਉੱਠਿਆ ਅਤੇ ਘਰ ਵਾਲੀ ਨੂੰ ਪੁੱਛਦਾ, ਭਾਗਵਾਨੇ ਮੈਨੂੰ ਕਿਸੇ ਕਿਹਾ ਸੀ ਵੁਜੂ ਕਰਕੇ ਉਸ ਮਾਲਕ ਦੀ ਜਿਹੜੀ ਹੈ ਬੰਦਗੀ ਕਰੋ ਅਤੇ ਅੱਲਾ ਦਾ ਨੂਰ ਆਉਂਦਾ ਅਤੇ ਨੂਰ ਆਇਆ? ਉਹ ਕਹਿਣ ਲੱਗੀ ਮੈਨੂੰ ਇਹ ਨਹੀਂ ਪਤਾ ਨੂਰ ਆਇਆ ਕਿ ਨਹੀਂ ਆਇਆ, ਪਹਿਲੇ ਇਹ ਦੱਸ ਜੇ ਤਾਂ ਨੂਰ ਦਾ ਰੰਗ ਕਾਲਾ ਹੈ ਫਿਰ ਤਾਂ ਘਟਾ ਬੰਨ ਕੇ ਆਇਆ, ਨਹੀਂ ਤਾਂ ਤੂੰ ਆਪਣਾ ਅਗਲਾ ਵੀ ਗਵਾਇਆ। ਹੁਣ ਇਹ ਇਸ਼ਾਰਾ ਕੀ ਹੈ ਅਤੇ ਕਿਸ ਤਰ੍ਹਾਂ ਦਾ? ਜੇ ਤੁਸੀਂ ਆਪਣੇ ਦੇਸ਼ ਦੇ ਬੱਚਿਆਂ ਨੂੰ ਭਾਰਤ ਸਰਕਾਰ ਨੂੰ ਬੇਨਤੀ ਹੈ ਨਹੀਂ ਸਾਂਭ ਸਕੇ, ਇਸ ਕਸ਼ਮਕਸ਼ ਅਤੇ ਰਸ਼ਾਕਸ਼ੀ ਦੇ ਵਿੱਚ ਤੁਸੀਂ ਆਪਣੀ ਕੋਈ ਗੱਲ ਨਹੀਂ ਕਹਿ ਸਕੇ, ਮਨ ਦੀ ਗੱਲ ਨਹੀਂ ਕਹਿ ਸਕੇ, ਅਤੇ ਫਿਰ ਤੁਸੀਂ ਇਹ ਦੇਖ ਲਓ ਤੁਹਾਡਾ ਅਗਲਾ ਨੂਰ ਵੀ ਜਾਂਦਾ ਰਹੇਗਾ ਅਤੇ ਪਿਛਲਾ ਤਾਂ ਆਉਣਾ ਕਿੱਥੋਂ ਹੈ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਿਆਂ, ਜੇ BJP ਵੱਲੇ ਅੱਜ ਪਿੰਡਾਂ ਵਿੱਚ ਸੰਪਰਕ ਨਹੀਂ ਬਣਾ ਸਕਦੇ, ਵੜਨ ਦੀ ਗੱਲ ਨਹੀਂ ਕਰ ਸਕਦੇ, ਤਾਂ ਫਿਰ ਇਹਨਾਂ ਦੇ ਜਿਹੜੇ ਖੇਮੇ ਨੇ ਉਹਨਾਂ ਵਿੱਚ ਮਾਰੀਆਂ ਛਾਲਾਂ, ਭਾਵੇਂ ਉਹ ਸੁਨੀਲ ਜਾਖੜ ਹੈ ਅਤੇ ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੈ ਜਾਂ ਹੋਰ ਇਹੋ ਜਿਹੇ ਲੋਕ ਨੇ, ਉਹ ਛਾਲਾਂ ਕਿੱਧਰ ਨੂੰ ਜਾਣਗੀਆਂ? ਇਹਨਾਂ ਦੀਆਂ ਲੌਂਗ ਜੰਪ ਦੇ ਵਿੱਚ ਇੱਕ, ਜੇ ਤੁਸੀਂ ਲੌਂਗ ਜੰਪ ਪ੍ਰੋਪਰ ਨਹੀਂ ਕਰ ਸਕੇ ਅਤੇ ਰਸਤੇ 'ਚ ਬਾਂਸ ਸੜ ਗਿਆ ਤਾਂ ਫਿਰ ਬਾਂਸ ਤੁਹਾਡਾ ਕੀ ਹਾਲ ਕਰੇਗਾ? ਇਹ ਤੁਸੀਂ ਆਪ ਦੇਖ ਲਓ, ਇਹ ਵਿਚਾਰ ਲਓ। ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਸੋਚ ਸਮਝ ਕੇ ਜਿਹੜੇ ਬੱਚੇ ਤੁਸੀਂ ਭੇਜੇ ਨੇ ਵਿਦੇਸ਼ਾਂ ਦੇ ਸੁਨਹਿਰੀ ਭਵਿੱਖ ਨੂੰ ਦੇਖ ਕੇ ਭੇਜੇ ਨੇ, ਕਿਉਂਕਿ 19 ਕਰੋੜ ਨੌਕਰੀਆਂ ਜਿਹੜੀਆਂ ਸੀ ਉਹ ਪਕੌੜੇ ਤਲਣ ਵਾਲੀਆਂ ਹੀ ਰਹਿ ਗਈਆਂ, ਅਤੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਅਤੇ ਕਿਸ ਤਰ੍ਹਾਂ ਆਪਣੇ ਨਾਲੋਂ ਵੀ ਤੋੜ ਦਿਓਗੇ? ਇਸ ਸਰਕਾਰ ਦੇ ਉੱਤੇ ਆਪਣੀ ਗੱਲ ਕਹਿਣ ਦਾ ਜ਼ਰੂਰ ਹੀਲਾ ਵਸੀਲਾ ਅਤੇ ਜ਼ਰੀਆ ਵਰਤੋਂ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਦੇਸ਼ ਹਿੱਤ ਵਿੱਚ ਪਾ ਦਿੱਤੀ ਹੈ, ਆਪਣੇ ਦੇਸ਼ ਦੇ ਭਵਿੱਖ ਬੱਚੇ ਜਿਹੜੇ ਨੇ ਉਹਨਾਂ ਲਈ ਪਾ ਦਿੱਤੀ ਹੈ। ਅਤੇ ਇੱਕ ਗੱਲ ਹੋਰ ਚਲਦੇ ਚਲਦੇ ਕਹਿ ਦਿਆਂ, ਜਿਹੜੇ ਇੱਥੋਂ 1 ਮਿਲੀਅਨ ਲੋਕ ਅਰਬਪਤੀ ਵੀ ਅਤੇ ਖਰਬਪਤੀ ਵੀ ਵਿਦੇਸ਼ਾਂ ਦਾ ਰੁੱਖ ਕਰ ਗਏ ਨੇ, ਉਹਨਾਂ ਨੂੰ ਲਿਆਉਣ ਲਈ ਮੋਦੀ ਜੀ ਨੇ ਕਿਹੜੇ ਕਾਰਗਰ ਕਦਮ ਉਠਾਏ ਨੇ? ਇਹ ਅਜੇ ਤੱਕ ਦੱਸਿਆ ਨਹੀਂ, ਅਤੇ $5 ਟ੍ਰਿਲੀਅਨ ਇਕਾਨਮੀ ਦਾ ਜੁਮਲਾ ਜਿਹੜਾ ਸੀ ਉਹ ਹੋ ਗਿਆ ਨਾਸ। ਅਤੇ ਇੱਕ ਗੱਲ ਦੱਸਦਿਆਂ ਹੋਰ, ਜਿਹੜੇ ਫੋਰਨ ਰਿਜ਼ਰਵ ਸੀਗੇ ਉਹ ਉੱਥੇ ਹੀ ਘੁੰਮੇ ਜਾਂਦੇ ਨੇ, ਜੇ ਸਾਡੀ ਇਕਾਨਮੀ ਐਡੀ ਜ਼ਬਰਦਸਤ ਹੈ ਅਤੇ ਸਾਰਾ ਕੁਛ ਹੈ, ਅਤੇ ਫਿਰ ਉਸ ਇਕਾਨਮੀ ਦੇ ਉੱਤੇ ਇਹ ਰਿਜ਼ਰਵ ਜਿਹੜੇ ਨੇ ਡਬਲ ਕਿਉਂ ਨਹੀਂ ਹੋਏ? ਮੋਦੀ ਸਾਹਿਬ ਜੀ, ਸ਼ਰੀਫ ਆਦਮੀ ਹੋ ਤੁਸੀਂ, ਸ਼ਰਾਫਤ ਨਾਲ ਇਹ ਗੱਲ ਦੱਸ ਦੇਣਾ, ਅਤੇ ਜੇ ਨਾ ਦੱਸ ਸਕੋ ਤਾਂ ਫਿਰ ਆਪਣੀ ਫਾਈਨਾਂਸ ਮਿਨਿਸਟਰ ਆਪਣਾ ਸੀਤਾਰਮਨ ਨੂੰ ਇਹ ਕਹਿ ਦੇਣਾ ਵੀ ਤੂੰ ਹੀ ਦੱਸ ਦੇ ਵੀ ਰੁਪਈਆ ਕਮਜ਼ੋਰ ਨਹੀਂ ਹੋਇਆ, ਦੇਸ਼ ਮਜ਼ਬੂਤ ਹੋ ਗਿਆ। ਦੇਸ਼ ਕਿਵੇਂ ਮਜ਼ਬੂਤ ਹੋ ਗਿਆ? ਕਿਉਂਕਿ ਡਾਲਰ ਮਜ਼ਬੂਤ ਹੋ ਗਿਆ। ਉਹਨੇ ਇਹੋ ਜਿਹੀਆਂ ਗੱਲਾਂ ਕਰਤੀਆਂ, ਇਹ ਗੱਲਿਆਂ ਨਾਲ, ਇਹ ਬਾਤਾਂ ਨਾਲ
ਲੋਕਾਂ ਦੇ ਢਿੱਡ ਨਹੀਂ ਭਰਨੇ, ਦੇਸ਼ ਦੀ ਤਰੱਕੀ ਨਹੀਂ ਹੋਣੀ। ਮੇਕ ਇਨ ਇੰਡੀਆ ਵੀ ਗਿਆ ਅਤੇ ਮੇਡ ਇਨ ਇੰਡੀਆ ਵੀ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਦੇਣਾ, ਫੀਡਬੈਕ ਦੇਣਾ, ਅਤੇ ਆਪਣੇ ਬੱਚਿਆਂ ਦੀ ਖਾਤਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ।